ਸਤਿ ਸ੍ਰੀ ਅਕਾਲ ਜੀ। ਇਸ ਕਵਿਤਾ ਦਾ ਸਿਰਲੇਖ ਹੈ ਮੇਰਾ ਪੰਖਾ ਚੰਗਾ। ਮੇਰਾ ਪੰਖਾ ਚੰਗਾ, ਜਦੋਂ ਮੇਰੀ ਮਾਂ ਕੱਤਦੀ ਸੀ ਚਰਖਾ, ਆਖਦੀ ਸੀ ਤੂੰ ਕੋਲ ਖਲੋ ਜਾ, ਤੇਰਾ ਪੰਖਾ ਚੰਗਾ। ਜਦੋਂ ਮੇਰੀ ਮਾਂ ਕੱਤਦੀ ਸੀ ਚਰਖਾ, ਆਖਦੀ ਸੀ ਤੂੰ ਕੋਲ ਖਲੋ ਜਾ, ਤੇਰਾ ਪੰਖਾ ਚੰਗਾ। ਪੂਣੀ ਲੈ ਕੇ ਤਕਲੇ ਤੋਂ ਲੰਬੀ ਤੰਦ ਕੱਢਦੀ ਸੀ, ਵਾਹਿਗੁਰੂ ਵਾਹਿਗੁਰੂ ਕਹਿੰਦੀ ਸੀ, ਫਿਰ ਤਾਣਾ ਬਾਣਾ ਲਾਉਂਦੀ ਸੀ, ਆਖਦੀ ਸੀ ਤੂੰ ਕੋਲ ਖਲੋ ਜਾ, ਤੇਰਾ ਪੰਖਾ ਚੰਗਾ। ਫਿਰ ਤਾਣਾ ਬਾਣਾ ਲਾਉਂਦੀ ਸੀ, ਆਖਦੀ ਸੀ ਤੂੰ ਕੋਲ ਖਲੋ ਜਾ, ਤੇਰਾ ਪੰਖਾ ਚੰਗਾ। ਜਦੋਂ ਹੁਣ ਮੈਨੂੰ ਮੇਰੀ ਮਾਂ ਯਾਦ ਆਉਂਦੀ ਹੈ, ਜਦੋਂ ਹੁਣ ਮੈਨੂੰ ਮੇਰੀ ਮਾਂ ਯਾਦ ਆਉਂਦੀ ਹੈ, ਮੈਂ ਵਾਹਿਗੁਰੂ ਵਾਹਿਗੁਰੂ ਕਹਿੰਦੀ ਹਾਂ। ਹਾਂ, ਜ਼ਿੰਦਗੀ ਤਾਂ ਕੋਈ ਭੁਲੇਖਾ ਹੈ, ਹਾਂ ਇਹ ਸੰਸਕਾਰਾਂ ਨਾਲ ਜਕੜਿਆ ਹੋਇਆ ਕਿਸੇ ਸਮੇਂ ਦਾ ਲੇਖਾ ਹੈ। ਫਿਰ ਮੈਂ ਖਲੋ ਜਾਂਦੀ ਹਾਂ, ਆਪਣੇ ਆਪ ਨੂੰ ਆਖਦੀ ਹਾਂ, ਮੇਰਾ ਪੰਖਾ ਚੰਗਾ, ਮੇਰਾ ਪੰਖਾ ਚੰਗਾ, ਮੇਰਾ ਪੰਖਾ ਚੰਗਾ।